दोस्तों आज इस वक्त असी मैं अपने जिहड़ा जद्दी पिंड है साडा रामगढ़ जिला कपूरथला हलका पलथ उत्थे असी तैनात है। फोकल पॉइंट साडा जिहड़ा मंडी दा हैगा परचेस सेंटर उत्थे असी अपना अज लाया वा स्वागत करने लई लोकां दा। लोकां ने मेरा स्वागत किया पहला पिछले डेढ़ दो महीने तो जदों दा भी मैं जेल तो बाहर आया उस तो बाद हुण मेरा फर्ज है कि मैं अपने लोकां दा अपने हल्के दा अपने सूबे दा शुक्रिया अदा करा स्वागत करा। सो तुसीं थोड़ा दृश्य देख सकते हो कि लोकी आ रहे ने ढोल लेके आ रहे ने वधाइयां देण आ रहे ने हार लेके आ रहे ने बहुत दूर तक तुसीं देख रहे हो कि मैं सवेर दा लोगों के नाल जिहड़ा है असीं जुड़े हुए हैं और बहुत खुशी है मैनू कि वाहिगुरू की कृपा दे नाल किन्नियां औकड़ां आईयां जिंदगी च किन्नियां वो सारिया औकड़ा के बावजूद उस परमात्मा वाहगुरु की कृपा आशीर्वाद के नाल मैनू जी फतेह प्राप्त हुई है इस मोर्चे विचों। और ये जी फतेह आ कोई रूटीन फतेह नहीं गी। एक तो होंगी ना कि नॉर्मल इलेक्शन लड़ी तीन चार उम्मीदवार लड़े एक की जित होगी बाकी जोड़े से घर चले गए। ये पिछले 25 साल की जदोजहद है। 25 साल तो लगातार मैं पहली इलेक्शन 1997 लड़ी सी 25 साल तो लगातार जदोजहद करते करते कुछ गल्लां अक्सर जिंदगी मैं भी इंसान है तुहाडे सारयां दी तरह गलतियां हो जांदियां ने जिंदगी पर गलतियां नूं सुधारदे होए अगे वधदे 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 अज इस मुकाम ते पहुंचया कि मैनूं तीसरी बार पंजाब दे ते हलका पलथ दे लोकां ने जिहड़ा सीगा उह अज मौका दित्ता वा। तीसरी बार तुसीं देख सकदे हो ढोल वजा रहे ने लोक आ रहे ने ढोल टमका जिहनूं कहिंदे ने उह चल रिहा वा इस वेले सारा कुछ चली जाण नाल आपां लगातार नाल नाल ही तो मैं तीसरी बार लोगों ने नवाज के पंजाब की विधानसभा पहुँचाया। हुण मेरा फर्ज है अगे कि मैं अपने सूबे दे अपने लोगों के अपने जिहड़े पक्ष के मसले ने क्योंकि पंजाब इस वक्त बहुत वड्डियां चुनौतियां नूं दरपेश है। कल्ली स्टेट दरपेश नहीं कि कौम भी दरपेश है। कौम जिंदा ना चौराहे के उत्ते खड़ी हुई है चौंक के खड़ी हुई है उन्होंने पता नहीं लगता कि किहड़े राह ते असीं जाणा उन्होंने ठीक राह के उत्ते लैके जाणा और सच ते इंसाफ के मार्ग ते चलना यह मेरा अपना फर्ज होवेगा। एक गल मैं अपने जिहड़े इस वक्त पार्टी जीती आम आदमी पार्टी मैं उन्होंने नाल बहुत अरसा काम किया हालांकि मेरा तो बड़ा बैड एक्सपीरियंस रहा वा जिंदगी का। हो सकता कई चंगे एक्सपीरियंस होणगे हो सकता कई आने वाले समय के होर भी अच्छे हो सकते लेकिन मेरे नाल बैड एक्सपीरियंस सीगा। लेकिन ये बावजूद मैं आम आदमी पार्टी को भगवंत मान को मुबारकबाद दिना वा और मैं उम्मीद करता वा कि जेडे उन्होंने हुण वादे किए लोगों के नाल जेडे वो समझते कि 70 साल नहीं पार्टियां कर सकियां उन्होंने मुताबिक कि पंजाब दे विच कुछ भी नहीं होया चलो मान लिया कि कुछ भी नहीं होया हुण आपां देखणा वा कि आम आदमी पार्टी की सरकार भगवंत मान ये आने वाले समय दे विच पंजाब दे नाल कीतियां होईयां कमिटमेंट्स नूं किस तरह ऑनर करदे ने। कमिटमेंट ये नहीं हुंदी कि असीं 1000 रुपया देना जी या असीं कोई इन्ने यूनिट फ्री देनी दैट इज़ नॉट अ कमिटमेंट वो तो छोटिया एक चुनावी वायदे ने वो तो उन्होंने साइड पर रख दो। जिहड़े पंजाब दे असल इशूज़ ने जिदा मिसाल के तौर उत्ते साढ़े पानिया का मसला पंजाब का साडा पानी अगर ना खुसिया हुंदा राजस्थान हरियाणा ते दिल्ली नूं ते शायद पंजाब की तस्वीर होर हुंदी। पंजाब का 1 लाख करोड़ का कर्जई किसान आ आत्महत्या कर रहा घर घर के ना मातम छाया होया वा साडे बच्चे विदेशों नूं भज रहे हैं बहुत वड्डी तादाद वोटां वधियां लेकिन पोल तादाद परसेंटेज घटी पंजाब च क्योंकि जहाज़ों के जहाज़ भर के बच्चे विदेशों जा रहे हैं और इस दे नाल नाल साडी भाषा साडा जिहड़ा कंट्रोल ताज़ा हुणे पाखड़ा ब्यास मैनेजमेंट बोर्ड का खोया केंद्र ने उत्थे किद्दां लड़ना वा साडा चंडीगढ़ दे विच 60-40 का रेशो जिहड़ा उसनू अपसैट किया बीजेपी ने उस नाल किद्दां लड़ना वा ये सारे इशूज़ जिहड़े ने आने वाले एक बहुत वड्डा इम्तिहान है पंजाब की नवी बनने वाली सरकार की। उम्मीद तो यही करते हैं कि वह पैरा देंगे और असी साथ देंगे। मैं जस्ट बिकॉज मैं ओपोजिशन चा आई विल नॉट इंडल्ज इन अनफेयर क्रिटिसिजम आई विल ओनली डू कंस्ट्रक्टिव क्रिटिसिजम और असी सरकार नूं जगा के रखा कि आ तुसी तुहाडे फर्ज आ आ तुहाडा पैरामीटर सीगे आ तुसी वादे किए ने इहदे तों तुसीं बरकरार रहना। सो ये एक रोल ओपोजिशन का हुंदा वा चौकीदार वाला वो आपां पूरा अदा करना। दूसरी गल मैं अपने कांग्रेस के साथियों को कहना चाहुंदा कि देखो ठीक है मैं तीन चार साल आम आदमी पार्टी च गया सीगा नो डाउट पर उस तो पहला मैं कांग्रेस लई बहुत अरसे तो जदोजहद की 97 तो लैके हुण 25 साल मेरी जिंदगी दे पूरे हो गए हैं 22-23 साल मैं कांग्रेस लई बहुत जदोजहद विद ड्यू रिस्पैक्ट मैं किसी की मुखालफत नहीं कर रहा जो वड्डे वड्डे लीडर घर छुप जाते सीगे मैं विधानसभा दे विच जो पहली बार इलेक्ट होया सामने खड़ के बादलों के इदा सामने
ਉਹਨਾਂ ਨੂੰ ਸ਼ੀਸ਼ਾ ਦਿਖਾਉਂਦਾ ਸੀ ਕਿ ਤੁਸੀਂ ਕਰਪਟ ਹੋ, ਤੁਸੀਂ ਸਿੱਖਾਂ ਦੇ ਨਾਲ ਤੇ ਕਿਸਾਨਾਂ ਦੇ ਨਾਲ ਤੁਸੀਂ ਜਿਹੜਾ ਹੈ ਉਹ ਧਰੋਹ ਕਮਾ ਰਹੇ ਹੋ, ਤੁਸੀਂ ਬੀਜੇਪੀ ਦੀ ਸਪੋਰਟ ਕਰ ਰਹੇ ਹੋ, ਤੁਸੀਂ ਮਾਈਨੋਰਿਟੀਜ਼ ਦੇ ਨਾਲ ਧਰੋਹ ਕਮਾ ਰਹੇ ਹੋ, ਤੁਸੀਂ ਆਪਣੀ ਆਈਡੀਓਲੋਜੀ ਨੂੰ ਛਿੱਕੇ ਤੇ ਟੰਗਤਾ। ਸਾਰੀਆਂ ਗੱਲਾਂ ਜਦੋਂ ਹੋਈਆਂ, 6 ਮੁਕੱਦਮੇ ਮੇਰੇ ਤੇ ਦਰਜ ਕੀਤੇ 2007 ਤੋਂ ਲੈ ਕੇ 12 ਤੱਕ। ਚਲੋ ਉਹ ਤਾਂ ਮੁਕੱਦਮੇ ਇੱਕ ਪਾਸੇ ਰਹਿ ਗਏ, ਹਾਈ ਕੋਰਟ ਨੇ ਉਹ ਸਾਰੇ ਕੁਆਸ਼ ਕਰ ਦਿੱਤੇ। ਮਤਲਬ ਕਹਿਣ ਦਾ ਕਿ ਮੈਂ ਉਦੋਂ ਦਾ ਲੜ ਰਿਹਾ ਜਦੋਂ ਬਾਕੀ ਸਾਰੇ ਲੀਡਰਸ ਕਈ ਵਾਰੀ ਕੰਪਰੋਮਾਈਜ਼ ਮੋਡ ਵਿੱਚ ਸੀਗੇ ਬਾਦਲਾਂ ਦੇ ਨਾਲ, ਡਰਦੇ ਸੀਗੇ ਕਿ ਸਾਡੇ ਕੋਲ ਪਰਚਾ ਨਾ ਹੋ ਜਾਵੇ, ਸਾਡੀਆਂ ਗੱਡੀਆਂ ਮੋਟਰਾਂ ਨਾ ਖੁੱਸ ਜਾਣ, ਸਾਡੀ ਸਿਕਿਉਰਿਟੀ ਨਾ ਖੁੱਸ ਜਾਵੇ, ਸਾਡੀਆਂ ਕੋਠੀਆਂ ਨਾ ਖੁੱਸ ਜਾਣ। ਆਈ ਹੈਵ ਸਟੂਡ ਮਾਈ ਗਰਾਊਂਡ, ਔਰ ਉਹਦੇ ਲਈ ਮੈਨੂੰ ਕੀਮਤ ਅਦਾ ਕਰਨੀ ਪਈ ਆ, ਪਹਿਲਾਂ ਵੀ ਕਰਨੀ ਪਈ ਅਤੇ ਹੁਣ ਫਿਰ ਕਰਨੀ ਪਈ ਆ। ਜੋ ਤੁਸੀਂ ਦੇਖਿਆ, ਮੈਨੂੰ ਜੇਲ੍ਹ ਹੋਈ ਆ 78 ਦਿਨ। ਲੇਕਿਨ ਉਹ ਕੀ ਕਹਿੰਦੇ ਹੁੰਦੇ ਕਿ ਅਲਟੀਮੇਟ ਸੱਚ ਜਿੱਤ ਜਿਹੜੀ ਉਹ ਸੱਚ ਦੀ ਹੋਵੇਗੀ, ਉਹੀ ਗੱਲ ਹੋਈ ਆ ਮੇਰੇ ਘੱਟੋ ਘੱਟ ਹਲਕਾ ਭਲੱਥ ਵਿੱਚ ਕਿ ਜਿਹੜੀ ਜਿੱਤ ਆ ਉਹ ਇਨਸਾਫ ਅਤੇ ਸੱਚ ਦੀ ਜਿੱਤ ਹੋਈ ਆ। ਸੋ ਇੱਕ ਤਾਂ ਮੈਂ ਆਪਣੇ ਵੋਟਰਸ ਦਾ ਬਹੁਤ ਸ਼ੁਕਰੀਆ ਅਦਾ ਕਰਦਾ, ਮੇਰੇ ਕੋਲ ਸ਼ਬਦ ਹੀ ਨਹੀਂ ਗਏ, ਸਾਰੀਆਂ ਪਾਰਟੀਆਂ ਦੇ ਵੋਟਰਸ, ਮੇਰੇ ਅਕਾਲੀ ਵੀ ਮੇਰੇ ਭਰਾ ਨੇ, ਆਮ ਆਦਮੀ ਪਾਰਟੀ ਜਿਹੜੇ ਇਲਾਕੇ 'ਚ ਹੋਣਗੇ ਉਹ ਵੀ ਮੇਰੇ ਨਾਲ ਹੀ ਕੰਮ ਕਰਦੇ ਰਹੇ, ਮੇਰੇ ਛੋਟੇ ਵੀਰ ਨੇ, ਸਾਰੇ ਭਰਾ ਨੇ, ਔਰ ਮੇਰੀ ਪਾਰਟੀ ਆਪਣੇ ਦੇ ਜਿਹੜਾ ਕੇਡਰ ਆ ਉਹ ਤਾਂ ਚਲੋ ਹੈ ਹੀ ਹੈ। ਸਾਰਿਆਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਔਰ ਇੱਕ ਮੈਂ ਆਮ ਆਦਮੀ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਹੀ ਗੱਲ ਬਹੁਤ ਦੇਰ ਦੀ ਰੱਟ ਲਾਈ ਸੀਗੀ ਵੀ ਖਹਿਰਾ ਇਕੱਲੇ ਝਾੜੂ ਕਰਕੇ MLA ਬਣਿਆ। ਪਹਿਲਾਂ ਤਾਂ ਤੁਹਾਨੂੰ ਤੁਸੀਂ ਭੁੱਲ ਗਏ ਕਿ ਮੈਂ 2007 'ਚ ਵੀ ਬਣਿਆ ਸੀਗਾ, ਉਹ ਤੋਂ ਪਹਿਲਾਂ 3 ਵਾਰ ਮੇਰੇ ਪਿਤਾ ਜੀ ਨੇ ਇਸੇ ਹਲਕਾ ਭਲੱਥ ਨੂੰ ਰਿਪ੍ਰੈਜੈਂਟ ਕੀਤਾ। ਅਸੀਂ 50 ਸਾਲ ਦੇ ਇਸ ਪੋਲੀਟੀਕਲ ਲਾਈਨ ਦੇ ਵਿੱਚ, ਇਹ ਕਿਸੇ ਦੇ ਕਰਕੇ ਕੋਈ ਨਹੀਂ ਹੁੰਦਾ, ਹਰ ਆਦਮੀ ਆਪਣੇ ਕਿਰਦਾਰ ਆਪਣੇ ਕਰਤੱਵ ਦੇ ਨਾਲ ਆਪਣੀ ਕਮਾਈ ਕਰਦਾ ਵਾ, ਅਤੇ ਮੈਂ ਆਪਣੇ ਕਿਰਦਾਰ ਅਤੇ ਕਰਤੱਵ ਅਤੇ ਸੱਚ ਦੇ ਉੱਤੇ ਪਹਿਰਾ ਦੇ ਕੇ ਆਪਣੀ ਕਮਾਈ ਕੀਤੀ ਸੀਗੀ, ਇਸ ਕਰਕੇ ਮੈਂ ਜਿੱਤਿਆ। ਹੁਣ ਮੇਰਾ ਖਿਆਲ ਵਹਿਮ ਨਿਕਲ ਗਿਆ ਹੋਵੇਗਾ ਕਿ ਇਕੱਲੇ ਝਾੜੂ ਦੇ ਨਾਲ ਹੀ ਖਹਿਰਾ ਬਣਿਆ ਸੀਗਾ, ਨਿਕਲ ਗਿਆ ਹੋਵੇਗਾ ਵਹਿਮ, ਕਿਉਂਕਿ ਮੈਨੂੰ ਜਿਤਾਇਆ ਇਹਨਾਂ ਲੋਕਾਂ ਨੇ ਕਮਾਈ ਜ਼ਰਾ। ਮੈਨੂੰ ਇਹਨਾਂ ਨੇ ਜਿਤਾਇਆ ਵਾ, ਮੈਨੂੰ ਕਿਸੇ ਪਾਰਟੀ ਚੋਣ ਚਿੰਨ੍ਹ ਕਿਸੇ ਨੇ ਨਹੀਂ ਜਿਤਾਇਆ, ਸੋ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ। ਔਰ ਮੈਨੂੰ ਜਿਤਾਇਆ ਇਲਾਕੇ ਦੇ ਹਲਕਾ ਭਲੱਥ ਦੇ ਲੋਕਾਂ ਨੇ। ਇਹ ਗਾਂ ਨੂੰ ਸਾਰਿਆਂ ਨੂੰ ਵਾਸਤੇ ਇੱਕ ਮੈਸੇਜ ਆ ਕਿ ਇੱਦਾਂ ਹੰਕਾਰ ਨਹੀਂ ਕਰਨਾ, ਠੀਕ ਹੈ, ਤੁਸੀਂ ਆਪਣਾ ਕੰਮ ਕਰੋ, ਗਵਰਨਮੈਂਟ ਬਣਾਈ ਜਾਂ ਜੀਤ ਸੱਦ ਕੇ ਆਪਣੇ ਤਗੜੇ ਹੋ ਕੇ ਕੰਮ ਕਰੋ। ਇੱਕ ਮੈਸੇਜ ਕਾਂਗਰਸ ਦੇ ਕੇਡਰਸ ਨੂੰ ਮੈਂ ਦੇਣਾ ਚਾਹੁੰਦਾ, ਘਬਰਾਉਣਾ ਨਹੀਂ ਗਾ ਬਿਲਕੁਲ ਵੀ। ਦੇਖੋ ਮੈਂ ਤੁਹਾਡੇ ਸਾਹਮਣੇ ਜੀਤ ਦੀ ਜਾਗ ਦੀ ਮਿਸਾਲ ਹਾਂ। ਮੈਂ ਪਹਿਲੀ ਵਾਰ ਇਲੈਕਸ਼ਨ ਲੜਿਆ 97 'ਚ, ਮੇਰੀ ਉਮਰ ਸ਼ਾਇਦ 32-33 ਸਾਲ ਸੀਗੀ, ਮੈਂ 28,000 ਵੋਟ 'ਤੇ ਹਾਰਿਆ, 28,000 'ਤੇ। ਮਤਲਬ ਹੁਣ ਤਾਂ ਚਲੋ ਬਹੁਤ ਵੱਡੇ ਵੱਡੇ ਮਾਰਜਨ 'ਤੇ ਲੋਕ ਹਾਰੇ ਨੇ, ਪਰ ਉਦੋਂ 28,000, ਅੱਜ ਤੋਂ 25 ਸਾਲ ਪਹਿਲਾਂ, ਵਾਸ ਕੁਆਇਟ ਏ ਬਿਗ ਮਾਰਜਨ। ਅਤੇ ਆਈ ਗੋਟ ਸ਼ੈਟਡ ਫੋਰ ਅ ਵਾਇਲ, ਯੂ ਨੋ, ਜਿੱਦਾਂ ਮਤਲਬ ਡਿਮੋਰਲਾਈਜ਼ ਫੋਰ ਅ ਵਾਇਲ। ਪਰ ਮੇਰੇ ਪਿਤਾ ਜੀ ਅੱਜ ਹੈ ਨਹੀਂ ਸਾਡੇ 'ਚ, ਉਹਨਾਂ ਨੇ ਕਿਹਾ ਕਿ ਸੁਖਪਾਲ ਬਿਲਕੁਲ ਘਬਰਾਉਣਾ ਨੀਗਾ, ਉੱਠ, ਤਗੜਾ ਹੋ, ਲੜ। ਔਰ ਕਿਉਂਕਿ ਅਸੀਂ ਕਦੀ ਵੀ ਜ਼ਿੰਦਗੀ 'ਚ ਅਸੀਂ ਬਾਦਲਾਂ ਨਾਲ ਸੈਪਰੇਟ ਹੋਏ ਸੀ, ਮੇਰੇ ਪਿਤਾ ਜੀ ਅਕਾਲੀ ਸੀਗੇ, ਤਾਂ ਬਹੁਤ ਸਾਰੇ ਲੋਕ ਸਾਨੂੰ ਆਏ ਸੁਣਿਆ ਦੇਣ ਲਈ, ਸੁਲਾਹ ਕਰਾਉਣ ਲਈ। ਬਾਦਲਾਂ ਨੇ ਵੀ ਸੁਣਿਆ ਭੇਜਿਆ ਕਿ ਤੁਹਾਡੇ ਬੇਟੇ ਨੂੰ ਅਸੀਂ ਬਣਾ ਦਿੰਦੇ MLA, ਸਰਦਾਰ ਸਾਹਿਬ ਤੁਸੀਂ ਪਿੱਛੇ ਹਟ ਜਾਓ। ਅਸੀਂ ਫੈਸਲਾ ਕੀਤਾ ਸੀ ਕਿ ਜੇ ਲਵਾਂਗੇ ਕੁਛ ਤਾਂ ਆਪਣੀ ਤਾਕਤ ਨਾਲ ਲੜ ਕੇ ਲਵਾਂਗੇ, ਮਿਹਨਤ ਕੱਢ ਕੇ ਕੁਛ ਨਹੀਂ ਲੈਣਾ ਜ਼ਿੰਦਗੀ, ਮਿਹਨਤ ਨਾਲ ਜ਼ਿੰਦਗੀ ਕਦੀ ਨਹੀਂ ਚੱਲਦੀ ਮੇਰੇ ਵੀਰੋ, ਸਤਿਕਾਰਯੋਗ ਭਰਾਵੋ ਅਤੇ ਭੈਣੋ, ਆਪਣਾ ਅਧਿਕਾਰ ਲੈਣ ਵਾਸਤੇ ਲੜਨਾ ਅਤੇ ਭਿੜਨਾ ਪੈਂਦਾ। ਸੋ ਮੈਂ ਕਾਂਗਰਸ ਦੇ ਕੇਡਰ ਨੂੰ ਕਹਿਣਾ ਚਾਹੁੰਦਾ ਕਿ ਬਿਲਕੁਲ ਡਿਮੋਰਲਾਈਜ਼ ਨਹੀਂ ਹੋਣਾ, ਆਪਾਂ ਤਕੜੇ ਹੋ ਕੇ ਲੜਨੀ ਆ ਲੜਾਈ। ਆਪਾਂ ਸਰਕਾਰ ਨੂੰ ਹਲੇ 6-8 ਮਹੀਨੇ ਦੇਣਾ ਸਮਾਂ, ਸਾਲ, ਹਨੀਮੂਨ ਪੀਰੀਅਡ ਕਹਿੰਦੇ ਕਿ ਤਕੜੇ ਹੋ ਕੇ ਕੰਮ ਕਰੋ, ਕੰਮ ਕਰਨਗੇ ਮੁਬਾਰਕਬਾਦ ਦੇਵਾਂਗੇ, ਅੱਛਾ ਕੰਮ ਕਰ ਪਿੱਠ ਥਾਪੜਾਂਗੇ, ਜਿੱਥੇ ਕੰਮ ਗਲਤ ਕਰਨਗੇ, ਜਿੱਥੇ ਕੋਈ ਰੇਤਾ ਬਜਰੀ ਦੇ ਆਣ ਕੇ ਫਸ ਕੇ ਫਸਾ ਲੈਣੇ ਆ, ਛੱਡਣੇ ਨਹੀਂ ਗੇ। ਔਰ ਤੁਸੀਂ ਤਗੜੇ ਹੋ ਕੇ ਦੇਣਾ, ਅਸੀਂ ਇੱਕ ਇੱਕ ਪੰਜਾਬ ਦੇ ਇਸ਼ੂ 'ਤੇ ਪਹਿਰਾ ਦੇਣਾ, ਇੱਕ ਇੱਕ 'ਤੇ, ਵੈਦਰ ਇਟ ਇਜ਼ ਇਲੀਗਲ ਮਾਈਨਿੰਗ, ਵੈਦਰ ਇਟ ਇਜ਼ ਡਰੱਗਸ, ਵੈਦਰ ਇਟ ਇਜ਼ ਕਰਪਸ਼ਨ, ਵੈਦਰ ਇਟ ਇਜ਼ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਜਾਂ ਕੋਈ ਵੀ ਜਿਹੜੀ ਬੇਇਨਸਾਫੀ ਪੰਜਾਬ ਦੇ ਨਾਲ ਹੋਈ ਆ ਪਿਛਲੇ ਕੁਛ ਦਹਾਕਿਆਂ 'ਚ, ਉਹਦੇ 'ਤੇ ਆਪਾਂ ਸਭ ਨੇ ਡਟ ਕੇ ਪਹਿਰਾ ਦੇਣਾ। ਮੈਂ ਤੁਹਾਡੇ ਨਾਲ ਖੜਾ ਇੱਦਾਂ ਮਜ਼ਬੂਤੀ ਦੇ ਨਾਲ, ਔਰ ਕਿਸੇ ਵਰਕਰ ਨੂੰ ਸਾਰੇ ਪੰਜਾਬ 'ਚ ਆਵਾਜ਼ ਦੇ ਰਿਹਾ ਵਾਂ, ਕਿਸੇ ਨਾਲ ਕੋਈ ਬਦਲਾਖੋਰੀ ਦੀ ਕਾਰਵਾਈ ਹੋਵੇ, ਤੁਹਾਨੂੰ ਲੱਗਿਆ ਕਿ ਤੁਹਾਡੇ ਨਾਲ ਕੋਈ ਧੱਕਾ ਕਰ ਰਿਹਾ ਵਾ, ਮੈਂ ਬੈਠਾ ਇੱਥੇ, ਬਲਕਿ ਮੈਂ ਸਭ ਨਾਲ ਬੈਠਾ ਵਾਂ, ਨੋਟ ਓਨਲੀ ਕਾਂਗਰਸ ਕੇਡਰਸ ਵਰਕਰਸ, ਸਾਰੇ ਪੰਜਾਬੀਆਂ ਨੂੰ ਮੇਰੀ ਅਪੀਲ ਹੈ ਕਿ ਡਰਨਾ ਨਹੀਂ ਗਾ, ਘਬਰਾਉਣਾ ਨਹੀਂ ਗਾ, ਆਪਣੀ ਸੈਲਫ ਰਿਸਪੈਕਟ ਨਹੀਂ ਗਵਾਉਣੀ। ਪਹਿਲਾਂ ਸੈਲਫ ਰਿਸਪੈਕਟ ਆ, ਪਹਿਲਾਂ ਪੱਗ ਆ ਸਿਰ ਦੀ, ਬਾਕੀ ਗੱਲਾਂ ਸਾਰੀਆਂ ਬਾਅਦ 'ਚ ਕਿ ਪੈਸਾ ਕਿੱਥੇ ਆ, ਅਹੁਦਾ ਕਿਹੜਾ ਵਾ। ਸੋ ਆਪਾਂ ਸਭ ਨੇ ਤਕੜੇ ਹੋ ਕੇ, ਇਕੱਠੇ ਹੋ ਕੇ, ਇਕਮੁੱਠ ਹੋ ਕੇ ਇਹ ਲੜਾਈ ਕਾਂ ਵੀ ਤੋਰਨੀ ਆ। ਕਾਂਗਰਸ ਨੂੰ ਰਿਵਾਈਵ ਕਰਨਾ ਅਸੀਂ। ਕਾਂਗਰਸ ਇਜ਼ ਨੋਟ ਏ ਸਮਾਲ ਲਿਟਲ ਪਾਰਟੀ, ਇਟਸ ਅ ਨੈਸ਼ਨਲ ਪਾਰਟੀ, ਇਟਸ ਲਾਈਕ ਅ ਓਸ਼ਨ, ਬਹੁਤ ਸਾਰੇ ਲੋਕ ਆਉਂਦੇ ਨੇ, ਬਹੁਤ ਸਾਰੇ ਚਲੇ ਜਾਂਦੇ ਨੇ। ਵੀ ਵਿਲ ਡੈਫੀਨੇਟਲੀ ਰਿਵਾਈਵ ਦ ਕਾਂਗਰਸ ਪਾਰਟੀ ਇਨ ਪੰਜਾਬ, ਐਂਡ ਨੈਕਸਟ ਗਵਰਨਮੈਂਟ ਵਿਲ ਡੈਫੀਨੇਟਲੀ ਬੀ ਫੋਰਮਡ ਬਾਈ ਦ ਕਾਂਗਰਸ ਪਾਰਟੀ। ਇਹੀ ਮੇਰੀ ਕਾਮਨਾ ਅਤੇ ਅਰਦਾਸ। ਸੁਖਬੀਰ ਹੁਣਾਂ ਨੂੰ ਸੁਣਿਆ, ਸਾਡੀ ਭੈਣ ਹੈ ਹਰਸਿਮਰਤ ਕੌਰ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਵਿਕਰਮ ਵੀ ਸਾਰਾ, ਉਹਨਾਂ ਦੀ ਫੈਮਿਲੀ ਵੀ ਸਾਰੇ, ਕਿ ਦੇਖੋ ਤੁਸੀਂ ਨਾ ਸਮਝ ਹੀ ਨਹੀਂ ਸਕਿਆ ਕਿ ਅਕਾਲੀ ਦਲ ਕੀ ਚੀਜ਼ ਸੀਗੀ। ਅਕਾਲੀ ਦਲ ਸੋਨਾ ਸੀ, ਸੋਨਾ, ਤੁਸੀਂ ਇਸ ਨੂੰ ਸਵਾਹ ਕਰ ਦਿੱਤਾ, ਬਿਲਕੁਲ ਸੋਨੇ ਦੀ ਪਾਰਟੀ ਸੀ। ਮੇਰੇ ਪਿਤਾ ਜੀ ਨੇ ਕੰਮ ਕੀਤਾ, ਜੇਲ੍ਹਾਂ ਕੱਟੀਆਂ, ਮੋਰਚੇ ਲੱਗੇ,
ਜਦੋਂ ਤੁਸੀਂ ਆਪਣੀ ਆਈਡੀਓਲੋਜੀ ਛੱਡਤੀ ਨਾ, ਜਦੋਂ ਵਿਚਾਰਧਾਰਾ ਤੋਂ ਤੁਸੀਂ ਭਟਕ ਗਏ, ਤੁਹਾਨੂੰ ਐਂ ਲੱਗਣ ਲੱਗ ਗਿਆ 2012 ਦੀ ਇਲੈਕਸ਼ਨ ਜਿੱਤ ਕੇ ਸੁਖਬੀਰ ਨੂੰ ਕਿ ਇਟ ਇਜ਼ ਆਲ ਮੈਨੀਪੂਲੇਸ਼ਨ। ਯੂ ਨੋ ਇਲੈਕਸ਼ਨ ਇਜ਼ ਜਸਟ ਨਥਿੰਗ ਬਟ ਮੈਨੀਪੂਲੇਸ਼ਨ ਕਿ ਇੰਨੀ ਸ਼ਰਾਬ ਪਿਲਾਓ, ਇੰਨੇ ਪੈਸੇ ਖਰਚੋ, ਇੰਨੇ ਵਿਰੋਧੀਆਂ ਨੂੰ ਦਿਓ, ਇੰਨੇ ਆਜ਼ਾਦ ਖੜੇ ਕਰ ਦਿਓ ਤਾਂ ਇਲੈਕਸ਼ਨ ਦਿੱਤੀ ਜਾਊਗੀ। ਤੁਹਾਨੂੰ ਗਲਤ ਫਹਿਮੀ ਹੋ ਗਈ। ਅਗਰ ਤੁਸੀਂ ਅਕਾਲੀ ਦਲ ਦੀ ਸਹੀ ਆਈਡੀਓਲੋਜੀ ਮਤਲਬ ਕਿ ਘੱਟ ਗਿਣਤੀਆਂ 'ਤੇ ਪਹਿਰਾ ਦਿੰਦੇ, ਤੁਸੀਂ ਜੰਮੂ ਕਸ਼ਮੀਰ ਦੇ ਟੋਟੇ 'ਤੇ ਖੁਸ਼ ਹੋ ਕੇ ਵੋਟਾਂ ਨਾ ਪਾਉਂਦੇ, ਤੁਸੀਂ ਸਿਟੀਜ਼ਨ ਅਮੈਂਡਮੈਂਟ ਐਕਟ ਬਿੱਲ ਬਣਾਇਆ ਬੀਜੇਪੀ ਨੇ ਐਂਟੀ ਮਾਇਨੋਰਟੀ, ਤੁਸੀਂ ਉਹਦੇ 'ਚ ਵੋਟਾਂ ਨਾ ਪਾਉਂਦੇ, ਤੁਸੀਂ ਜਦੋਂ ਆਰਡੀਨੈਂਸਿਸ ਪਾਸ ਹੋ ਰਹੇ ਸੀ ਤੁਸੀਂ ਕੁਇਕਲੀ ਡਿਸਾਈਡ ਕਰਦੇ, ਆਰਡੀਨੈਂਸ ਨੂੰ ਪਹਿਲਾਂ ਉੱਥੋਂ ਰਿਜੈਕਟ ਕਰਦੇ। ਅਤੇ ਜਿਹੜਾ ਪੰਜਾਬ 'ਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਦੇਖੋ ਅਕਾਲੀ ਦਲ ਦੀ ਸਰਕਾਰ ਹੋਵੇ ਅਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਾਵੇ ਤਾਂ ਤੁਸੀਂ ਦੰਦ ਕੱਢਦੇ ਰਹਿ ਜਾਓ, ਉੱਥੇ ਹੱਸਦੇ ਰਹਿ ਜਾਓ, ਕਿਸੇ ਪੁਲਿਸ ਵਾਲੇ ਨੂੰ ਨਾ ਫੜੋ, ਕਿਸੇ ਡੇਰੇ ਪ੍ਰੇਮੀ ਨੂੰ ਨਾ ਫੜੋ, ਇਹ ਤੁਹਾਨੂੰ ਉਹਦੀ ਸਜ਼ਾ ਮਿਲੀ ਹੈ। ਔਰ ਜਿਹੜੀ ਤੁਸੀਂ ਅਰਦਾਸ ਕੀਤੀ ਸੀ ਦਰਬਾਰ ਸਾਹਿਬ, ਕੀ ਕਿਹਾ ਸੀ, ਜਾ ਕੇ ਉੱਥੇ ਯਾਦ ਕਰੋ ਕਿ ਜਿਹਨਾਂ ਨੇ ਬੇਅਦਬੀਆਂ ਕਰਾਈਆਂ ਉਹਨਾਂ ਦਾ ਕੱਖ ਨਾ ਰਹੇ। ਮੈਂ ਹੁਣ ਡਰ ਕੇ ਕਹਿ ਰਿਹਾ ਵਾਹਿਗੁਰੂ ਦੀ ਅਰਦਾਸ, ਉਹ ਤੋਂ ਉੱਪਰੋਂ ਡਰ ਕੇ ਕਿ ਵਾਹਿਗੁਰੂ ਨੇ ਉਹੀ ਗੱਲ ਤੁਹਾਡੀ ਅਰਦਾਸ ਪੂਰੀ ਕੀਤੀ, ਮੇਰੇ ਤੋਂ ਡਾਂਕ ਪਾਓ, ਤੁਹਾਡਾ ਮਤਲਬ ਕਿ ਚੰਗਾ ਨਹੀਂ ਲੱਗਦਾ। ਬਾਦਲ ਸਾਹਿਬ ਨੂੰ ਲਾਸਟ ਏਜ ਵਿੱਚ ਤੁਹਾਨੂੰ ਇਲੈਕਸ਼ਨ ਹੀ ਨਹੀਂ ਸੀ ਲੜਾਉਣੀ ਚਾਹੀਦੀ, ਕੈਪਟਨ ਅਮਰਿੰਦਰ ਸਿੰਘ ਨੂੰ ਵੀ ਨਹੀਂ ਲੜਨੀ ਚਾਹੀਦੀ ਸੀ। ਦੇਰ ਇਜ਼ ਸਮ ਲਿਮਿਟ, ਯੂ ਨੋ, ਦੇਰ ਇਜ਼ ਸਮ ਲਾਅ ਆਫ ਨੇਚਰ, ਦੇਰ ਇਜ਼ ਸਮ ਰਿਸਪੈਕਟ ਟੂ ਏਜ, ਤੁਹਾਨੂੰ ਨਹੀਂ ਸੀ ਲੜਨੀ ਚਾਹੀਦੀ। ਪਰ ਚਲੋ ਤੁਸੀਂ ਲੜ ਲਈ ਆ, ਤੁਸੀਂ ਉਹਨਾਂ ਦੀ ਤੋਹੀਨ ਕਰਾਈ ਜਾਂਦੇ ਵਾਰਿਆਂ ਦੀ, ਇਹ ਹੋਣੀ ਨਹੀਂ ਸੀ ਚਾਹੀਦੀ। ਔਰ ਤੁਹਾਡੇ ਸਾਰੇ ਪਰਿਵਾਰ ਨੂੰ, ਦੋਗਾਂ ਨੇ ਤੁਹਾਨੂੰ ਬਹੁਤ ਇੱਕ ਮੈਸੇਜ ਦਿੱਤਾ ਵਾ ਕਿ ਵੈਨ ਯੂ ਮਿਸਬਿਹੇਵ ਵਿਦ ਪੀਪਲ, ਵੈਨ ਯੂ ਥਿੰਕ ਦੈਟ ਇਟ ਇਜ਼ ਆਲ ਅ ਜੋਕ ਐਂਡ ਓਨਲੀ ਮਨੀ ਪਾਵਰ ਇਜ਼ ਐਵਰੀਥਿੰਗ ਇਨ ਪੰਜਾਬ, ਇਟ ਡਜ਼ਨਟ ਰੀਅਲੀ ਵਰਕ ਲਾਈਕ ਦਿਸ। ਇਹ ਤੁਹਾਨੂੰ ਸਾਰਾ ਸੁਣਿਆ ਦਿੱਤਾ। ਤਾਂ ਅੰਤ ਵਿੱਚ ਮੈਂ ਆਪਣੇ ਇਲਾਕੇ ਦੇ ਲੋਕਾਂ ਦਾ, ਸਮੂਹ ਪੰਜਾਬ ਦੇ ਲੋਕਾਂ ਦਾ NRIs ਦਾ ਮੈਂ ਦੇਣ ਨਹੀਂ ਦੇ ਸਕਦਾ, ਵੀ ਜਿੰਨੀ ਉਹਨਾਂ ਨੇ ਮੇਰੀ ਮਦਦ ਕੀਤੀ ਆ, ਸਾਰਿਆਂ ਦਾ ਮੈਂ NRIs ਦਾ ਧੰਨਵਾਦ ਕਰਦਾ। ਔਰ ਮੈਂ ਇੱਕ ਵਾਰ ਫਿਰ ਇਹੀ ਕਾਮਨਾ ਕਰਦਾ ਕਿ ਜਿਹੜੀ ਸਰਕਾਰ ਬਣੇ ਉਹ ਲੋਕਾਂ ਦੇ ਹਿੱਤ ਦੇ ਕੰਮ ਕਰੇ ਔਰ ਅੱਛੇ ਕੰਮ ਕਰੇ, ਅਸੀਂ ਉਹਨਾਂ ਦੇ ਸਪੋਰਟ ਕਰਾਂਗੇ। ਅਤੇ ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਮੇਰੇ ਕੋਲ ਸ਼ਬਦ ਨਹੀਂ ਕਿ ਮੈਂ ਤੁਹਾਡਾ ਜਿਹਦੇ ਨਾਲ ਧੰਨਵਾਦ ਕਰ ਸਕਾਂ। ਅਤੇ ਕਾਂਗਰਸ ਨੂੰ ਦੁਬਾਰਾ ਮੈਂ ਕਹਿਣਾ ਚਾਹੁੰਦਾ ਕਿ ਬਿਲਕੁਲ ਫਿਕਰ ਨਹੀਂ ਕਰਨਾ, ਮੈਂ ਨਾਲ ਖੜਾ ਤੁਹਾਡੇ। ਮੈਂ ਕਿ ਅਸੀਂ ਸਾਰੇ ਨਾਲ ਖੜੇ, ਬੜੇ 18 MLA ਥੋੜ੍ਹੇ ਨਹੀਂ ਹੁੰਦੇ, 18 ਬਹੁਤ ਹੁੰਦੇ ਨੇ, ਸੋ ਅਸੀਂ 18 180 ਵਰਗੇ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ, ਜਿੱਥੇ ਕਹੋਗੇ ਅਸੀਂ ਪਹੁੰਚਾਂਗੇ, ਤੁਹਾਡੀ ਅਸੀਂ ਹਰ ਵਕਤ ਹਰ ਮੁਮਕਿਨ ਮਦਦ ਕਰਾਂਗੇ। ਅੱਜ ਵਾਸਤੇ ਇੰਨਾ ਹੀ ਲਾਈਵ ਸੀਗਾ, ਮੈਂ ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਹੋਇਆ, ਅੱਜ ਇੰਨੇ ਸੱਜਣ ਇੱਥੇ ਆਏ ਨੇ ਵਧਾਈ ਦੇਣ ਵਾਸਤੇ, ਇਹਨਾਂ ਦਾ ਵੀ ਤੁਹਾਡਾ ਮੇਰੇ ਨਾਲ ਸਵੇਰੇ ਜੁੜਨ ਵਾਸਤੇ ਤੁਹਾਡਾ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ। ਪਿਆਰ ਨਾਲ ਫਤਿਹ ਬੁਲਾ ਦਿਓ, ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ ਹਾਂ।